ਹਾਈ ਐਵਰੀਬਡੀ, ਹਰਪ੍ਰੀਤ ਹੀਅਰ। ਅੱਜ ਦਾ ਵਲੌਗ ਬਹੁਤ ਜ਼ਿਆਦਾ ਸਪੈਸ਼ਲ ਆ ਕਿਉਂਕਿ ਮੈਂ ਸੋਚਿਆ ਕਿਉਂ ਨਾ ਥੋੜੀ ਜਿਹੀ ਗਾਰਡਨਿੰਗ ਕੀਤੀ ਜਾਵੇ। ਮੈਂ ਕੁਝ ਦਿਨ ਪਹਿਲਾਂ ਬਹੁਤ ਸਾਰੇ ਫਲਾਵਰਸ ਲੈ ਕੇ ਆਈ ਸੀ। ਆਈ ਸ਼ੋ ਯੂ ਅਰਾਊਂਡ। ਤੇ ਪਰਪਲ ਇਜ਼ ਮਾਈ ਫੇਵਰਟ ਕਲਰ। ਹੇਅਰ ਇਜ਼ ਅ planter box. My husband made this one for me and I've got here soil, premium soil for flowers, if you can see. I've got some more. ਚਲੋ ਅਸੀਂ ਫਟਾਫਟ ਸਟਾਰਟ ਕਰਦੇ ਹਾਂ ਪਲਾਂਟਿੰਗ ਕਰਨਾ। ਐਕਚੁਅਲੀ ਨਾ ਮੇਰੀ ਬਹੁਤ ਸਾਰੀਆਂ ਫਰੈਂਡਸ ਨੇ ਲਾਈਕ ਜਿਹੜੇ ਕਹਿੰਦੇ ਨੇ ਕਿ ਉਹਨਾਂ ਦੇ ਘਰੇ ਪਲਾਂਟਸ ਚੱਲਦੇ ਨੇ, ਹੈ ਨਾ। ਮੈਨੂੰ ਨਹੀਂ ਪਤਾ ਇਹਨੂੰ ਕਿਉਂ ਨਹੀਂ ਚੱਲਦੇ ਉਹਨਾਂ ਦੇ ਘਰੇ। ਮੇਬੀ ਦੇ ਨਾਟ ਯੂਜ਼ਿੰਗ ਦਾ ਗੁੱਡ ਮਿਕਸ, ਬਟ ਇਹ ਹੈ ਕਿ ਸਾਡੇ ਘਰੇ ਹਰ ਇੱਕ ਪਲਾਂਟ ਚੱਲਦਾ ਇੱਥੇ। ਬੜਾ ਹੈਵੀ ਹੈ ਯਾਰ। ਆਸਟ੍ਰੇਲੀਆ ਵਿੱਚ ਹੋਵੇ ਪਲੀਜ਼ ਇਹੀ ਵਾਲਾ ਯੂਜ਼ ਕਰੋ, ਸਭ ਤੋਂ ਵਧੀਆ ਪ੍ਰੀਮੀਅਮ ਮਿਕਸ ਆ। ਤੇ ਸੀਗਾ 15 ਲੀਟਰ। ਥਿੰਕ ਅਬਾਊਟ ਗਾਰਡਨਿੰਗ ਇਹ ਆ ਕਿ ਜਦੋਂ ਵੀ ਤੁਸੀਂ ਦੇਖਦੇ ਆ ਪਲਾਂਟਸ ਨੂੰ ਗਰੋ ਹੁੰਦੇ ਹੋਏ, ਹੈ ਨਾ, ਲਾਈਕ ਬਹੁਤ ਵਧੀਆ ਫੀਲ ਹੁੰਦਾ ਵਾ। ਬਹੁਤ ਵੱਡਾ ਪਲਾਂਟਰ ਬਾਕਸ ਆ ਇਹ। ਮੇਰੇ ਕੋਲ ਇੱਕ ਹੋਰ ਮਿਕਸ ਹੈਗਾ ਵਾ ਜੋ ਕਿ ਅਸੀਂ ਓਵਲੀ ਸੋਇਲ ਦੇ ਉੱਪਰ ਪਾਉਣਾ। ਇਟਸ ਅ ਪ੍ਰੀਮੀਅਮ ਮਿਕਸ। ਇਹ ਦੇਖੋ, ਇਹ ਵਾਲੀ ਪਹਿਲੀ ਵਾਰੀ ਮਿੱਟੀ ਜਿਹੜੀ ਮੈਂ ਪਾਈ ਆ, ਠੀਕ ਹੈ, ਉਹਦਾ ਟੈਕਸਚਰ ਜਮਾ ਹੀ ਡਿਫਰੈਂਟ ਆ। ਅਤੇ ਜਿਹੜੀ ਮੈਂ ਬਾਅਦ 'ਚੋਂ ਪ੍ਰੀਮੀਅਮ ਮਿਕਸ ਪਾਈ ਆ ਉਹਦਾ ਟੈਕਸਚਰ ਹੋਰ ਵੀ ਡਿਫਰੈਂਟ ਆ। ਲਾਈਕ ਪਲਾਂਟਸ ਲਈ ਵੈਲ ਡਰੇਨਡ ਸੋਇਲ ਚਾਹੀਦੀ ਆ, ਲਾਈਕ ਬਹੁਤ ਲੂਜ਼ ਜੀ ਸੋਇਲ ਚਾਹੀਦੀ ਆ। ਸੋਇਲ ਬਿਲਕੁਲ ਵੀ ਹੈਵੀ ਨਹੀਂ ਹੋਣੀ ਚਾਹੀਦੀ। ਲੱਗਦਾ ਇਹਦੇ ਵਿੱਚ ਹੋਰ ਪਊਗੀ ਅਜੇ। ਕਿੰਨਾ ਖਾਲੀ ਪਿਆ ਵਾ ਬਾਕਸ। ਐਜ਼ ਯੂ ਕੈਨ ਸੀ ਕਿ ਸੋਇਲ ਉਹਦੇ ਵਿੱਚ ਘੱਟ ਪੈ ਗਈ ਹੈ ਅਤੇ ਹੁਣ ਮੈਨੂੰ ਬਨਿੰਗਸ ਜਾਣਾ ਪੈਣਾ ਹੈ ਅਤੇ ਮੈਨੂੰ 2 ਪੈਕਟ ਹੋਰ ਲੈ ਕੇ ਆਉਣੇ ਪੈਣੇ ਆ ਪ੍ਰੀਮੀਅਮ ਮਿਕਸ ਦੇ, ਅਤੇ ਉਸ ਤੋਂ ਬਾਅਦ ਹੀ ਪਲਾਂਟਿੰਗ ਹੋਊਗੀ। ਥੋੜ੍ਹਾ ਜਿਹਾ ਹੋਰ ਡਿਲੇ ਹੋ ਗਿਆ। ਅਤੇ ਚਲੋ ਸਾਨੂੰ ਬਨਿੰਗਸ ਦਿਖਾਉਂਦੇ ਹਾਂ ਕਿ ਬਨਿੰਗਸ ਕਿਹੋ ਜਿਹਾ ਵਾ, ਹੈ ਨਾ। ਉੱਥੇ ਕਿਹੋ ਜਿਹੀ ਮਤਲਬ ਕਿ ਕਿਹੋ ਜਿਹਾ ਹਾਰਡਵੇਅਰ ਦਾ ਸਮਾਨ ਮਿਲਦਾ। ਉਹਦਾ ਕਾਫੀ ਵੱਡਾ ਸਟੋਰ ਆ ਹਾਰਡਵੇਅਰ 'ਤੇ, ਜਿੰਨਾ ਵੀ ਸਮਾਨ ਆ ਲਾਈਕ ਸਾਰਾ ਕੁਛ ਮਿਲ ਜਾਂਦਾ। ਅਤੇ ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਬਨਿੰਗਸ ਕਿਹੋ ਜਿਹਾ ਵਾ। ਚਲੋ ਚੱਲੀਏ, ਲੈਟਸ ਗੋ। ਇਹ ਆ ਸਾਡਾ ਬਨਿੰਗਸ। ਕਮੈਂਟ ਕਰਕੇ ਦੱਸਿਓ ਤੁਹਾਨੂੰ ਆਪਣਾ ਬਨਿੰਗਸ ਕਿਹੋ ਜਿਹਾ ਲੱਗਿਆ, ਲਾਈਕ ਸਾਡਾ ਬਨਿੰਗਸ ਆਸਟ੍ਰੇਲੀਆ ਵਿੱਚ। ਅਤੇ ਮੈਂ ਲੈਣ ਆਈ ਹਾਂ ਪ੍ਰੀਮੀਅਮ ਮਿਕਸ। ਦੇਖੋ ਇੱਥੇ ਨਾ ਅਲੱਗ ਅਲੱਗ ਤਰ੍ਹਾਂ ਦੀ ਮਿਕਸਿੰਗ ਮਿਲਦੀ ਆ। ਇੱਕ ਆ ਮਿਕਸਿੰਗ ਆ, ਠੀਕ ਆ, ਜਮਾਂ ਹੀ ਸਸਤੀ ਆ। ਇਹਦੇ ਵਿੱਚ ਫਿਰ ਕਿਸੇ ਦੇ ਪਲਾਂਟਸ ਨਹੀਂ ਲੱਗਦੇ। ਲਾਈਕ ਇੱਕ ਵਾਰ ਅਸੀਂ ਵੀ ਲਿਆਂਦੀ ਸੀਗੀ ਅਤੇ ਅਸੀਂ ਟੈਸਟ ਕੀਤਾ ਇੱਕ ਦੂਸਰੀ ਲਾਈਕ ਪ੍ਰੀਮੀਅਮ ਅਤੇ ਇੱਕ ਨੋਰਮਲ। ਅਤੇ ਨੋਰਮਲ ਵਿੱਚ ਜਮਾਂ ਹੀ ਨਹੀਂ ਪਲਾਂਟਸ ਚੱਲੇ ਸਾਡੇ। ਅਤੇ ਜਿਹੜੀ ਪ੍ਰੀਮੀਅਮ ਸੀਗੀ ਉਹਦੇ ਵਿੱਚ ਬਹੁਤ ਸੋਹਣੇ ਪਲਾਂਟ ਚੱਲਦੇ ਆ। ਅਤੇ ਅਸੀਂ ਲਵਾਂਗੇ ਆਹ ਵਾਲੀ ਬਲੂ ਕਲਰ ਦੀ। ਓਕੇ ਔਲਰਾਈਟ, ਮਿਕਸ ਲੈ ਲਈ ਮੈਂ। ਹੁਣ ਮੈਂ ਜਾ ਰਹੀ ਹਾਂ ਘਰੇ। ਅਤੇ ਮੈਂ ਕੁਡਨਟ ਸ਼ੂਟ ਬਿਕੋਜ਼ ਬਹੁਤ ਹੈਵੀ ਸੀਗਾ ਉਹ ਪੈਕਟ ਜਾ ਉਠਾਉਣਾ, ਅਤੇ ਕੋਈ ਸੀਗਾ ਵੀ ਨਹੀਂ ਨਾਲ, ਅਤੇ ਇਸ ਲਈ ਮੈਂ ਸ਼ੂਟ ਨਹੀਂ ਕੀਤਾ। ਔਲਰਾਈਟ, ਅਤੇ ਮੈਂ ਤੁਹਾਨੂੰ ਮਿਲਦੀ ਹਾਂ ਘਰੇ ਪੈਕਟ ਫਟਦੀ ਹੋਈ। ਓਕੇ। ਹਾਂਜੀ, ਅਤੇ ਹੁਣ ਮੈਂ ਪ੍ਰੈਪ ਕਰ ਲਿਆ ਵਾ, ਸੋਇਲ ਪੂਰੀ ਪ੍ਰੈਪ ਕਰ ਲਈ ਹੈ, ਠੀਕ ਹੈ। ਅਤੇ ਹੁਣ ਮੈਂ ਡਿਜ਼ਾਈਨ ਵੀ ਕਰ ਲਿਆ ਵਾ ਕਿ ਮੈਂ ਕਿਵੇਂ ਕਿਹੜੇ ਫਲਾਵਰਸ ਲਗਾਉਣੇ ਆ, ਜਿਵੇਂ ਪਰਪਲ ਸਾਈਡ 'ਤੇ ਲਗਾਉਣੇ ਆ। ਅਤੇ ਆਈਵ ਗੋਟ ਦਿਸ ਨਿਊ ਲਿਲੀਜ਼। ਇਹਦੀ ਫ੍ਰੈਗਰੈਂਸ ਇੰਨੀ ਸੋਹਣੀ ਆ। That's jasmine. I'm so sorry, I didn't know it's jasmine. Alright, ਇਹਦੀ ਇੰਨੀ ਸੋਹਣੀ ਫ੍ਰੈਗਰੈਂਸ ਆ, ਬਹੁਤ ਸੋਹਣੀ ਆ। ਅਤੇ ਇਹ ਕਿਵੇਂ ਦੁਬਾਰਾ ਕਰਕੇ ਦਿਖਾਈ ਫ੍ਰੈਗਰੈਂਸ। ਕਿੰਨੀ ਸੋਹਣੀ ਫ੍ਰੈਗਰੈਂਸ ਆ ਸੀਰੀਅਸਲੀ। ਆ ਮੈਂ ਹੁਣੇ ਲੈ ਕੇ ਆਈ ਹਾਂ, ਅਤੇ ਇਹ ਵੀ ਦੋ ਤਾਂ ਕਿ ਮਤਲਬ ਵਧੀਆ ਲਾਈਕ ਦੇਖਣ 'ਚ ਸੋਹਣਾ ਲੱਗੂਗਾ, ਕਿਉਂਕਿ ਇਹ ਬਹੁਤ ਜ਼ਿਆਦਾ ਟਾਈਮੀ ਸੀਗੇ। ਅਤੇ ਲੈਟਸ ਗੈਟ ਸਟਾਰਟਡ। ਓਕੇ, ਫਾਈਨਲੀ ਮੈਨੂੰ ਹੈਲਪ ਅਰਾਈਵ ਹੋ ਚੁੱਕੀ ਹੈ, ਠੀਕ ਹੈ, ਕਿਉਂਕਿ ਮੈਂ ਇਕੱਲਾ ਨਹੀਂ ਕਰ ਸਕਦੀ। ਸੋ ਆਈ ਗੋਟ ਹਿਮ ਹੇਅਰ ਟੂ ਹੈਲਪ ਮੀ। Let's see how it works. Please grab that.
Come here. Come here. ਇਹਨੇ ਪਿੱਛੇ ਆ ਜਾ ਕਰਨਾ ਬਾਅਦ ਚੋਂ ਕਰ ਲੈ ਇਹਨੂੰ ਪਿਆਰ ਡਿਲਨ ਵਰਗੀ ਨਹੀਂ ਦੇਖਣ ਇਹਨੂੰ ਪਿੱਛੇ ਨਾ ਬੁਲਾ ਲੈਂਦਾ ਨੇ ਪਿੱਛੇ ਆ ਜਾ ਕਰਨਾ ਮੈਨੂੰ ਪਤਾ ਲੱਗ ਜਾਣਾ ਆਪਾਂ ਪਲਾਂਟਿੰਗ ਕਰਦੇ ਵੀ ਤੇ ਸਾਡੀ ਹੈਲਪ ਕਰਨ ਆਈ ਆ ਉਧਰ ਚੱਲ ਬਾਹਰ ਚੱਲ ਮਿਲ ਗਈ ਉਧਰ ਇਹਨੂੰ ਪਤਾ ਲੱਗ ਗਿਆ ਨਾ ਤੇ ਇਹਨੇ ਇੱਧਰ ਆ ਜਾ ਕਰਨਾ ਫਿਰ ਉਹ ਸਪੀਕਰ ਦੇ ਥੱਲੇ ਵੜ ਗਈ ਦੇਖ ਲਓ ਚਲੋ ਨਹੀਂ ਹਾਓ ਆਲਰਾਈਟ ਹੁਣ ਅਸੀਂ ਇਹ ਲਗਾਵਾਂਗੇ ਇਹ ਵਾਲਾ ਪਲਾਂਟ ਕਾਫੀ ਜ਼ਿਆਦਾ ਪਲਾਂਟੇਸ਼ਨ ਆਲਰੇਡੀ ਹੋ ਚੁੱਕੀ ਹੈ ਇੱਥੇ ਤੇ ਇਟਸ ਆਲਰੇਡੀ ਸਟਾਰਟਡ ਟੂ ਲੁੱਕ ਗੁੱਡ ਨਾਓ ਚਲੋ ਆਹ ਵਾਲਾ ਪਲਾਂਟ ਲਾਉਂਦੇ ਆ ਉਧਰ ਨੇੜੇ ਹੀ ਲੈ ਜਾ बस आ गया बाहर फ्रंट देखो कहाँ उसका नहीं उधर को है फ्रंट like this ये फ्रंट है हाँ Milky not that way go away Milky. take your milky from there Milky. take milky outside sorry Milky. अच्छा इसकी फ्रंट कौन सी है ये वाली ये इसकी फ्रंट साइड है ओके well done Billy थैंक यू well done अब मैं बन गई हूँ गार्डनर कितना सोहना लग रहा है यार सीरियसली देखें मतलब मैं स्टार्ट किया सीगा मैं सोच रही थी सिर्फ मैं यही वाले फ्लावर्स लगाऊंगी ਇਹ ਸਿਰਫ ਪਿਟੂਨੀਆਂ ਲਾਣੇ ਸੀਗੇ थोड़े जे बट देन ਉਸ ਤੋਂ ਬਾਅਦ ਰਿਅਲਾਈਜ਼ ਹੋਇਆ ਕਿ ਨਹੀਂ ਉਹ ਬਹੁਤ ਜ਼ਿਆਦਾ ਮਤਲਬ ਬੇਕਾਰ ਛੋਟਾ ਜਿਹਾ ਬੇਕਾਰ ਨਹੀਂ ਉਹ ਸਿਰਫ ਗਰਾਊਂਡ ਕਵਰ ਵਾਸਤੇ ਸੀਗੇ ਗਰਾਊਂਡ ਕਵਰ ਵੀ ਕਿਉਂਕਿ ਸਾਡਾ ਪਲਾਂਟਰ ਬਾਕਸ ਬਹੁਤ ਹਿਊਜ ਜਿਹੜਾ ਅਸੀਂ ਬਿਲਡ ਕੀਤਾ ਉਹਦੇ ਵਿੱਚ ਸੋਇਲ ਵੀ ਕਾਫੀ ਪਈ ਆ ਤੇ ਇਹਦਾ ਮਤਲਬ ਇਹ ਨਹੀਂ ਕਿ ਸਿਰਫ ਥੋੜੇ ਜਿਹੇ ਪਲਾਂਟਸ ਲਾਵਾਂਗੇ ਅੱਛਾ ਮੈਂ ਸਾਰਿਆਂ ਨੂੰ ਫੜ ਕੇ ਦਿਖਾਉਂਗੀ ਬਟਰਫਲਾਈ ਸੋ ਇੱਥੇ ਬਟਰਫਲਾਈਜ਼ ਆਲਰੇਡੀ ਆਉਣ ਲੱਗ ਗਈਆਂ ਨੇ ਹਨਾ ਮੈਂ ਫੜ ਕੇ ਦਿਖਾਉਂਦੀ ਆ ਆਈ ਹੋਪ ਕਿ ਓਏ ਨਹੀਂ ਹੋਪ ਚਲੀ ਗਈ ਭਜਾਣ ਵਾਲਿਆਂ ਚੋਂ ਆ ਕਿ ਫੜਨ ਵਾਲਿਆਂ ਚੋਂ ਆ ਤੁਸੀਂ ਫੜਨ ਵਾਲਿਆਂ ਚੋਂ ਇਹ ਮੈਂ ਇੰਨੀ ਐਕਸਾਈਟਡ ਆ ਇਹਨਾਂ ਨੂੰ ਸਪੈਸ਼ਲੀ ਕਿਉਂਕਿ ਇਹ ਬਹੁਤ ਈਜ਼ੀ ਟੂ ਹੈਂਡਲ ਨੇ ਮਤਲਬ ਇਹਨੂੰ ਥੋੜਾ ਜਿਹਾ ਤਾਂ ਤੁਸੀਂ ਪਲਾਂਟ ਲੈ ਕੇ ਆਉਂਦੇ ਨਰਸਰੀ ਤੋਂ ਹੈ ਨਾ ਉਹਨੂੰ ਬਸ ਹਲਕਾ ਜਿਹਾ ਪ੍ਰੈਸ ਕਰੋ ਸਾਈਡਾਂ ਤੋਂ ਤੇ ਦੇ ਕੈਨ ਈਜ਼ੀਲੀ ਕਮ ਆਊਟ ਓਕੇ ਤੇ ਹੁਣ ਤੇਜ਼ ਬੋਲਣਾ ਹੈ ਲੱਗ ਚੁੱਕੇ ਨੇ ਤੇ ਹੁਣ ਅਸੀਂ ਇਹਨਾਂ ਨੂੰ ਪਾਵਾਂਗੇ ਪਾਣੀ ਜੋ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਠੀਕ ਆ ਪਾਣੀ ਦੇ ਵਿੱਚ ਮੈਂ ਇਹ ਐਡ ਕੀਤਾ ਵਾ ਡਾਇਨਾਮਿਕ ਲਿਫਟਰ ਜੋ ਕਿ ਸਪੋਰਟ ਕਰਦਾ ਵਾ ਨਿਊ ਜਿਹੜੇ ਪਲਾਂਟਸ ਹੁੰਦੇ ਨੇ ਕਿਉਂਕਿ ਇਹ ਹੁਣੇ ਲਿਆਉਂਦੇ ਨੇ ਨਰਸਰੀ ਤੋਂ ਤੇ ਇਹਨਾਂ ਨੂੰ ਬਹੁਤ ਜ਼ਰੂਰਤ ਆ ਸਪੋਰਟ फाइनली मेरा प्रोजेक्ट कंप्लीट हो चुका है प्लांटेशन का आई एम सो हैप्पी ही टर्नड आउट टू बी वेरी गुड ऑफ कोर्स माय हस्बैंड ही हेल्प्ड मी इन प्लांटिंग बट आई एम सो हैप्पी कि अब हुण पता नहीं मिलते हैं नेक्स्ट व्लॉग विच ऑलराइट फाइनली हुण इत्थे हो रहा वा क्लीनिंग स्क्रीन दे कामले सी बंदे है कितने ने